ਫਰੀਦਕੋਟ ਵਿੱਚ ਬਣਿਆ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ ਆਇਆ ਹੈ, ਜਿੱਥੇ ਕਿ ਸਾਫ ਸਫਾਈ ਦੀ ਵਿਵਸਥਾ ਦਾ ਮਾੜਾ ਹਾਲ ਹੈ। ਪ੍ਰਸ਼ਾਸਨ ਇਸ ਤੋਂ ਬੇਖਬਰ ਨਜ਼ਰ ਆ ਰਿਹਾ ਹੈ। ਇਸ ਵਾਰ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਜਦੋਂ ICU ਦੇ ਵਿੱਚ ਦਾਖਲ ਮਰੀਜ਼ ਚੂਹਿਆਂ ਦਾ ਸ਼ਿਕਾਰ ਬਣੇ। ਜੀ ਹਾਂ, ICU ਵਿੱਚ ਸਾਫ ਸਫਾਈ ਦੇ ਪ੍ਰਬੰਧ ਠੀਕ ਨਾ ਹੋਣ ਕਾਰਨ ਰਾਤ ਨੂੰ ਇੱਥੇ ਚੂਹੇ ਘੁੰਮਦੇ ਰਹਿੰਦੇ ਨੇ ਅਤੇ ਉੱਥੇ ਪਏ ਬੇਸੁਰਤ ਮਰੀਜ਼ਾਂ 'ਤੇ ਨੱਚਦੇ ਰਹਿੰਦੇ ਨੇ। ਮਾਮਲਾ ਇੰਨਾ ਗੰਭੀਰ ਹੋ ਗਿਆ ਕਿ ਦੇਰ ਰਾਤ ICU ਵਿੱਚ ਦਾਖਲ 3 ਮਰੀਜ਼ਾਂ ਦੇ ਹੱਥਾਂ ਦੀਆਂ ਉਂਗਲੀਆਂ ਚੂਹਿਆਂ ਨੇ ਵੱਢ ਲਈਆਂ। ਇਸ ਮਾਮਲੇ ਵਿੱਚ ਜਦੋਂ ਮੈਡੀਕਲ ਸੁਪਰਿਟੈਂਡੈਂਟ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਮਜ਼ਾਕੀਆ ਲਹਿਜ਼ੇ ਵਿੱਚ ਕਿਹਾ ਕਿ ਚੂਹਿਆਂ ਨੂੰ ਕੌਣ ਰੋਕ ਸਕਦਾ ਹੈ। ਫਿਲਹਾਲ ਉਹਨਾਂ ਨੇ ਇਸ ਮਾਮਲੇ ਬਾਰੇ ਇਹ ਜ਼ਰੂਰ ਕਿਹਾ ਹੈ ਕਿ ਜਿਸ ਸਟਾਫ ਵੱਲੋਂ ਇਹ ਸਭ ਵਿਵਸਥਾ ਵੇਖੀ ਜਾਂਦੀ ਹੈ ਉਹਨਾਂ ਦਾ ਕੰਟਰੈਕਟ ਖਤਮ ਹੋ ਗਿਆ ਹੈ ਅਤੇ ਨਵਾਂ ਸਟਾਫ ਭਰਤੀ ਕਰਨ ਦੇ ਲਈ ਟੈਂਡਰ ਕੱਢਿਆ ਗਿਆ ਹੈ, ਪਰ ਅਜਿਹਾ ਅੱਗੇ ਤੋਂ ਨਾ ਹੋਵੇ ਇਸ ਦਾ ਧਿਆਨ ਰੱਖਿਆ ਜਾਏਗਾ। ਬੀਤੀ ਰਾਤ ਤਕਰੀਬਨ ਉਸ ਨੂੰ ਜੋ ਕਿ ਇੱਥੇ ਇਹ ਨਹੀਂ ਕਹਿ ਸਕਦੇ ਵੀ ਚੂਹੇ ਆ ਜਾਂ ਕੀ ਚੀਜ਼ ਹੈਗਾ, ICU ਦੇ ਵਿੱਚ ਚੂਹੇ ਨੇ ਬੀਤੀ ਰਾਤ ਉਹਦੀਆਂ ਉਂਗਲਾਂ ਕੱਟ ਦਿੱਤੀਆਂ ਗਈਆਂ ਜਦੋਂ ਕਿ ਉਹ ਬੇਹੋਸ਼ ਸੀਗੀ। ਉਸ ਨੂੰ ਕੋਈ ਪਤਾ ਨਹੀਂ ਲੱਗਿਆ ਕੀ ਹੈਗਾ। ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਅੱਜ ਜੋ ਪੰਜਾਬ ਦੇ ਸਾਡੇ ਸਿਹਤ ਮੰਤਰੀ ਹੈ ਬ੍ਰਹਮਿੰਦਰਾ ਜੀ, ਉਹ ਵੱਡੇ ਵੱਡੇ ਵਾਅਦੇ ਕਰਦੇ ਆ ਕੀ ਹੈਗਾ, ਪਰ ਇੱਕ ICU ਦੇ ਵਿੱਚ ਵੀ ਇਹੋ ਜਿਹੀ ਘਟਨਾ ਹੋਈ ਜਾਂ ਚੂਹੇ ਹੈ ਜਾਂ ਕੁਛ ਵੀ ਹੈ ਜਾਂ ਕੰਟਰੋਲ ਨਹੀਂ ਕੀਤਾ ਗਿਆ ਤਾਂ ਉਸ ਦਾ ਕੀ ਹਸ਼ਰ ਕੀ ਹੋਏਗਾ। ਇਨਫੋਰਮੇਸ਼ਨ ਹੈ ਮੁਝੇ ਕੋਈ ਐਸਾ ਓਫੀਸ਼ਲੀ ਕਿਸੇ ਵੀ ਸਟਾਫ ਨਰਸ ਨੇ ਜਾਂ ICU ਕੇ ਕਿਸੇ ਬੰਦੇ ਨੇ ਨਹੀਂ ਬਤਾਇਆ, ਪਰ ਚੂੰਕਿ ਆਪ ਕਹਿ ਰਹੇ ਹੈ ਤਾਂ ਹੋ ਸਕਦਾ ਕਿ ਸਹੀ ਹੈ। ਨਹੀਂ, ਸੁਰੱਖਿਆ ਸਿਰਫ ਰੈਟ ਕੀ ਸੁਰੱਖਿਆ ਨਹੀਂ, ਸੁਰੱਖਿਆ ਤਾਂ ਹਮ ਹਰ ਤਰੀਕੇ ਸੇ ਕਰਤੇ ਹੈ, ਲੇਕਿਨ ਯੇ ਹੈ ਕਿ ਯੈਸ ਠੀਕ ਹੈ, ਰੂਡੈਂਟਸ ਹੈ, ਆ ਜਾਤੇ ਹੈ ਕਈ ਵਾਰ, ਨਹੀਂ ਆਉਣਾ ਚਾਹੀਏ ਥਾ, ਔਰ ਦੈਟ ਡਜ਼ਨਟ ਮੀਨ ਕਿ ਵੋ ਹਮ ਕਿਸੀ ਪੇਸ਼ੈਂਟ ਸੁਰੱਖਿਆ ਨਹੀਂ ਕਰਤੇ, ਹਮ ਲੋਗ ਨੇ ਸਾਰਾ ਕੁਛ ਇੰਤਜ਼ਾਮ ਕੀਆ ਹੈ, ਲੇਕਿਨ ਇਹ ਕਿ ਯੇ ਰੂਡੈਂਟਸ ਔਰ ਚੂਹੇ ਐਸੀ ਚੀਜ਼ ਹੈ ਕਿ ਜੋ ਕਈ ਵਾਰ ਵੋ ਟਾਂਕੋ ਕੇ ਨੀਚੇ ਸੇ ਵੀ ਨਿਕਲ ਆਤੇ ਹੈ, ਤੋ ਆਪਨੇ ਵਰੂ ਘਰ ਮੇਂ ਦੇਖਾ ਹੋਗਾ, ਐਸਾ ਤੋ ਇਸਮੇਂ ਕਹੇ ਕਿ ਲੇਕਿਨ ਯੇ ਫਿਰ ਵੀ ਮੈਂ ਮਾਨਤਾ ਹੂੰ ਐਸਾ ਨਹੀਂ ਹੋਣਾ ਚਾਹੀਏ ਥਾ।